ਪਿਆਰੇ ਭਰੇ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਣੇ? ਠੀਕ ਠਾਕ ਹੋ? ਤੇ ਲਓ ਜੀ ਅੱਜ ਲੈਂਦੇ ਆ 60-55 ਨਾਲ ਆਲੂ ਦਿਖਾਉਂਦੇ ਆ ਤੁਹਾਨੂੰ। ਇਹ ਸਾਡੇ ਮੋਰ ਅੰਕਲ ਕਾਟ ਡਾਲੂਗਾ ਕਾਟ ਆ ਦੇਖਿਓ ਹੁਣ ਪਹਿਲ ਪਾਉਣ ਲੱਗੀ ਪਹਿਲ ਲੱਗੇ ਪਾਉਣ ਪਾਇਓ ਜਾਣਦਾ ਨਹੀਂ ਤੂੰ ਮੈਨੂੰ? ਚੱਲ ਹੈਗਾ ਕੌਣ ਤੂੰ? ਜਾਣਦੇ ਚਲੋ ਆ ਕੀ ਆ ਇਹ ਬੰਦੇ ਦੀ ਤਾਕਤ। ਲਓ ਬਈ ਮਿੱਤਰੋ, ਆਲੂ ਤਾਂ ਲਾ ਲਏ ਆ। ਫਿਰ ਹੁਣ ਆਪਾਂ ਟਰਾਲੀ ਛੱਡਿਆਈਏ ਮੜ ਜਾ।